ਸੋ ਆਂਟੀ ਜੀ ਸਭ ਤੋਂ ਪਹਿਲਾਂ ਤੁਹਾਡਾ ਪੂਰਾ ਨਾਮ ਦੱਸ ਦਿਓ। ਪਹਿਲਾਂ ਨਾਂ ਤਾਂ ਜਿੱਦਾਂ ਮਾਪਿਆਂ ਦੇ ਘਰ ਤਾਂ ਨਾ ਹਾਂਜੀ। ਬਚਨ ਸਾਦੇ ਸੀਗੇ। ਓਕੇ ਫਿਰ ਵਿਆਹ ਤੋਂ ਬਾਅਦ ਬਚਨ ਕੌਰ ਬਣ ਗਿਆ। ਓਕੇ ਹਨਾ ਹਾਂਜੀ। ਤਾਂ ਬਸ ਇਹ ਨਾਂ ਆ ਪੂਰਾ। ਤਾਂ ਬਿਰਦੀ ਆ ਲਾਸਟ ਨੇਮ ਵੀ ਓਕੇ ਬਿਰਦੀ। ਤੇ ਸਪੈਲਿੰਗ ਵੀ ਦੱਸ ਦਿਓ ਤੁਹਾਡਾ ਨਾਮ। ਨਾਮ ਦਾ ਹਾਂਜੀ। BACHIN ਓਕੇ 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 KBIRDI। ਹਾਂਜੀ ਓਕੇ। ਤੇ ਤੁਹਾਡੇ ਮੰਮੀ ਤੇ ਡੈਡੀ ਦੇ ਨਾਮ ਕੀ ਆ? ਮੰਮੀ ਡੈਡੀ ਮੰਮੀ ਨਾ ਮੇਰੇ ਸੀ ਦਾਨੀ। ਦਾਨੀ ਓਕੇ ਹਾਂਜੀ ਤਾਂ ਮੁੰਸ਼ੀਆ। ਓਕੇ। ਤੇ ਤੁਹਾਡੇ ਕਿੰਨੇ ਬ੍ਰਦਰਸ ਤੇ ਸਿਸਟਰਸ ਨੇ? ਅਸੀਂ 3 ਭੈਣਾਂ ਹਾਂਜੀ ਇੱਕ ਸਾਡਾ ਬ੍ਰਦਰ। ਓਕੇ। ਤੇ ਤੁਹਾਡਾ ਜਨਮ ਕਿੱਥੇ ਤੇ ਕਿਹੜੀ ਤਰੀਕ ਨੂੰ ਹੋਇਆ ਸੀ? ਇਹ ਨਹੀਂ ਪਤਾ ਵੀ ਜਨਮ ਸਾਡਾ ਹੋਇਆ ਆ ਪਤਾਰੇ। ਓਕੇ ਪਿੰਡ ਪਤਾਰਾ ਆ। ਓਕੇ। ਹਾਂਜੀ ਉਹ ਕਿੱਥੇ ਕੁ ਪੈਂਦਾ? ਉਹ ਪੈਂਦਾ ਆ ਜੌਲ ਇਧਰੋਂ ਜਾਈਏ ਨਾ ਹਾਂਜੀ ਪਿੰਡ ਤਾਂ ਹੁੰਦਾ ਕਾਫੀ ਕਈ ਆਉਂਦੇ ਆ ਜਿੱਦਾਂ ਹਾਂਜੀ ਤੇ ਜੌਲ ਵੇਲੇ ਦੇ ਨਾਲ ਹੀ ਆ। ਓਕੇ। ਹਾਂਜੀ ਤੇ ਫਿਰ ਤੁਹਾਡਾ ਜਨਮ ਦਾ ਸਾਲ ਦਾ ਪਤਾ? ਸਾਲ ਦਾ 1940 ਹਾਂਜੀ ਜੁਲਾਈ ਓਕੇ ਜੁਲਾਈ 24। ਓਕੇ। ਤੇ ਫਿਰ ਇੰਡੀਆ ਦੇ ਵਿੱਚ ਕਿੰਨੇ ਕੁ ਸਾਲ ਰਹੇ ਸੀ? ਇੰਡੀਆ ਦੇ ਵਿੱਚ ਬਚਪਨ ਇੰਡੀਆ 'ਚ ਹੀ ਰਿਹਾ ਸਾਡਾ। ਓਕੇ। ਹਾਂਜੀ ਫਿਰ ਤੁਸੀਂ ਕਿਹੜੇ ਸਾਲ ਕੈਨੇਡਾ ਨੂੰ ਆਏ ਸੀ? ਅਸੀਂ ਆਏ ਆ ਮੇਰਾ ਹਸਬੈਂਡ ਆਇਆ 72 'ਚ। ਓਕੇ ਅਸੀਂ ਆਏ ਆ 76 'ਚ। ਓਕੇ। ਹਾਂਜੀ ਫਿਰ ਤੁਹਾਡਾ ਵਿਆਹ ਇੰਡੀਆ ਦੇ ਵਿੱਚ ਹੋਇਆ ਸੀ? ਇੰਡੀਆ 'ਚ। ਓਕੇ। ਤੇ ਫਿਰ ਤੁਹਾਡੇ ਨਾਲ ਹੋਰ ਕੌਣ ਆਏ ਸੀ ਮੇਰੇ ਕੈਨੇਡਾ? ਬੱਚੇ ਆਏ ਆ। ਤੁਹਾਡੇ ਬੱਚੇ। ਤੁਹਾਡੇ ਕੋਲ ਕਿੰਨੇ ਕੁ ਬੱਚੇ ਨੇ? ਬੱਚੇ ਹਾਂਜੀ 4 ਕਾਕੇ 2 ਗੁੱਡੀਆਂ। ਓਕੇ। ਤੇ ਉਹਦੇ ਜਨਮ ਸਾਰੇ ਇੰਡੀਆ ਦੇ ਵਿੱਚ ਹੋਏ ਸੀ? ਹਾਂਜੀ ਓਕੇ। ਸੋ ਤੁਸੀਂ ਕੈਨੇਡਾ ਨੂੰ ਕਿਵੇਂ ਆਏ ਸੀ? ਤੁਹਾਡਾ ਵੀਜ਼ਾ ਕਿਹੜਾ ਸੀ? ਜਿਵੇਂ ਟੂਰਿਸਟ ਇਹ ਵੀਜ਼ਾ? ਮੇਰਾ ਹਸਬੈਂਡ ਨੇ ਚਿੱਠੀ ਭਰੀ ਸੀ ਅਪਲਾਈ ਕੀਤਾ ਸੀ ਓਕੇ। ਤਾਂ ਅਸੀਂ ਉਦੋਂ ਫਿਰ ਆਏ ਆ। ਉਹਦੇ ਕੋਲ PR ਸੀ? ਉਹ ਬੈਸਟਰ ਆਏ ਸੀ। ਓਕੇ ਬੈਸਟਰ ਆ ਕੇ ਉਹਨੇ ਵਕੀਲ ਕੀਤਾ। ਓਕੇ ਫਿਰ ਵਕੀਲ ਕਰਕੇ ਫਿਰ ਉਹ ਪੱਕੇ ਹੋਏ ਆ। ਓਕੇ ਹਾਂਜੀ ਓਕੇ। ਫਿਰ ਤੁਹਾਡੇ ਫੈਮਿਲੀ ਨੇ ਕੈਨੇਡਾ ਆਉਣ ਦੇ ਵਾਸਤੇ ਡਿਸੀਜਨ ਕਿਵੇਂ ਬਣਾਇਆ ਸੀ? ਬਣ ਗਿਆ ਜਿੱਦਾਂ ਬਣ ਗਿਆ। ਜਿਵੇਂ ਕੈਨੇਡਾ ਤੁਹਾਨੂੰ ਚੰਗਾ ਲੱਗਦਾ ਸੀ? ਨੇ ਬਾਹਰਲੀਆਂ ਕੰਟਰੀਆਂ ਸਾਰੀਆਂ ਬਹੁਤ ਚੰਗੀਆਂ ਆ। ਹਾਂਜੀ ਹਨਾ ਹਾਂਜੀ ਹੁਣ ਤੁਸੀਂ ਇੰਡੀਆ ਪਤਾ ਨਹੀਂ ਗਏ ਆ ਹੁਣ ਇੰਡੀਆ ਦਾ ਟ੍ਰੈਫਿਕ ਕਿੰਨਾ ਆ। ਹਾਂਜੀ ਤੁਰੇ ਤੁਰੇ ਜਾਂਦੇ ਦਾ ਪਤਾ ਨਹੀਂ ਵੀ ਘਰ ਵਾਪਸ ਆਈਏ ਜਾਂ ਨਾ ਆਈਏ। ਹਨਾ ਤਾਂ ਇਸ ਕਰਕੇ ਫਿਰ ਸਾਰੇ ਲੋਕ ਹੁਣ ਸਟੂਡੈਂਟ ਆਉਂਦੇ ਆ ਹਾਂਜੀ ਵੀ ਉੱਥੇ ਦੀ ਕੋਈ ਪ੍ਰੋਬਲਮ ਨਹੀਂ ਕਰਕੇ ਆਉਂਦੇ ਆ। ਨਹੀਂ ਤਾਂ ਇਹਨਾਂ ਕੰਟਰੀਆਂ 'ਚ ਕੁਛ ਨਹੀਂ ਆ ਇਹਨੂੰ ਬੰਦੇ ਨੂੰ ਬੰਦਾ ਕਰਕੇ ਸਮਝਦੇ ਆ। ਹਨਾ ਇੱਕ ਉੱਥੇ ਜਾਤ ਪਾਤ ਦਾ ਬਹੁਤ ਫਰਕ ਵਾ। ਇੱਕ ਦੂਜੇ ਨੂੰ ਹੇਟ ਕਰਦੇ ਆ। ਹਨਾ ਅਸੀਂ ਇਹ ਚੀਜ਼ਾਂ ਨਹੀਂ ਲੈ ਕੇ ਇਨਸਾਨੀਅਤ ਆ ਨਾ ਜਿਹੜੀ ਇਨਸਾਨੀਅਤ ਹੀ ਸਾਡੇ ਨਾਲ ਬੈਟਰ ਵਾ। ਓਕੇ। ਜਿਹੜੇ ਧਰਮ ਹੈਗੇ ਆ ਹੁਣ ਤੁਸੀਂ ਪੁੱਛਿਆ ਮੈਂ ਆਪਣੇ ਆਪ ਹੀ ਦੱਸਦੀ ਆ ਹਨਾ ਜਿਹੜੇ ਧਰਮ ਹੈਗੇ ਆ ਨਾ ਧਰਮ ਚੰਗੇ ਵੀ ਆ ਮਾੜੇ ਵੀ ਆ। ਇਹਨਾਂ ਧਰਮਾਂ ਦੇ ਵਿੱਚ ਪੈ ਕੇ ਆਪਾਂ ਲੜਦੇ ਆ ਝਗੜਦੇ ਆ ਇੱਕ ਦੂਜੇ ਦੇ ਖੂਨ ਖਰਾਬਾ ਹੁੰਦਾ ਹੈ। ਹਨਾ ਮੈਂ ਇਹ ਨਹੀਂ ਕਹਿੰਦੀ ਵੀ ਧਰਮ ਮਾੜੇ ਆ ਕੋਈ ਵੀ ਧਰਮ ਚੰਗਾ ਆ ਪਰ ਧਰਮਾਂ ਦੇ ਜਰੀਏ ਨਹੀਂ ਲੜਾਈ ਕਰਨੀ ਚਾਹੀਦੀ। ਹੁਣ ਤੁਸੀਂ ਇੱਥੇ ਵੀ ਦੇਖਦੇ ਆ ਹਨਾ। ਹਾਂਜੀ ਮੈਂ ਆਪਣੇ ਆਪ ਹੀ ਬੋਲੀ ਜਾਂਦੀ ਆ। ਨਹੀਂ ਕੋਈ ਗੱਲ ਨਹੀਂ। ਤੇ ਫਿਰ ਤੁਸੀਂ ਪਲੇਨ ਤੇ ਉੱਪਰ ਆਏ ਸੀ ਕੈਨੇਡਾ ਨੂੰ? ਪਲੇਨ 'ਚ ਹਾਂਜੀ ਦਿੱਲੀ ਤੋਂ ਆਏ ਸੀ? ਦਿੱਲੀ ਤੋਂ। ਓਕੇ। ਤੇ ਤੁਸੀਂ ਕੈਨੇਡਾ ਦੇ ਬਾਰੇ ਕੀ ਸੋਚਦੇ ਸੀ ਜਦੋਂ ਤੁਸੀਂ ਪਹਿਲੀ ਵਾਰ ਆਏ ਸੀ? ਅਸੀਂ ਕਹਿੰਦੇ ਸਾਡੇ ਦਿਲ 'ਚ ਇਹ ਵੀ ਜਿਹੜੇ ਲੋਕ ਜਾਂਦੇ ਆ ਨੇ ਵਿੱਚ ਕੈਨੇਡਾ ਇੰਗਲੈਂਡ ਰਹੇ ਕੰਟਰੀ ਵਧੀਆ ਹੈ। ਓਕੇ ਇਸੇ ਕਰਕੇ ਜਾਂਦੇ ਹਾਂਜੀ ਫਿਰ ਇਸੇ ਕਰਕੇ ਸਾਨੂੰ ਵੀ ਵਧੀਆ ਲੱਗਾ ਸੀ। ਓਕੇ ਦੈਟਸ ਗੁੱਡ। ਫਿਰ ਤੁਹਾਡੇ ਪਹਿਲੇ 5 ਸਾਲ ਕਿਵੇਂ ਰਹੇ ਸੀ ਕੈਨੇਡਾ ਦੇ ਵਿੱਚ? ਬਹੁਤ ਵਧੀਆ ਰਹੇ। ਸੱਚੀ? ਓਕੇ। ਠੀਕ ਹੈ। ਤੁਹਾਨੂੰ ਕੁਛ ਔਖਾ ਲੱਗਦਾ ਸੀ ਜਦੋਂ? ਪਹਿਲਾਂ ਔਖਾ ਲੱਗਦਾ। ਹਾਂਜੀ ਪਹਿਲਾਂ ਆਪਣਾ ਦੇਸ਼ ਛੱਡ ਕੇ ਆਪਣੇ ਭੈਣ ਭਾਈ ਛੱਡ ਕੇ ਸਾਰੇ ਰਿਸ਼ਤੇਦਾਰ ਛੱਡ ਕੇ ਨਾ ਹਾਂਜੀ ਪਹਿਲਾਂ ਫਿਰ ਹੌਲੀ ਹੌਲੀ
ਫਿਰ ਬੰਦਾ ਹੋ ਜਾਂਦਾ। ਹਾਂਜੀ। ਹਾਂਜੀ। ਤੇ ਫਿਰ ਤੁਹਾਡੇ ਬ੍ਰਦਰਸ ਐਂਡ ਸਿਸਟਰਸ ਹਜੇ ਇੰਡੀਆ ਦੇ ਵਿੱਚ ਆ? ਨਹੀਂ, ਮੇਰਾ ਬ੍ਰਦਰ ਆ, ਉਹ ਇੱਧਰ ਆਇਆ ਹੈ। ਓਕੇ। ਹਾਂਜੀ। ਉਹ ਕਿਹੜੇ ਸਾਲ ਆਏ ਸੀ? ਉਹਨਾਂ ਤਾਂ ਆਏ ਗਏ ਨੂੰ 15-20 ਸਾਲ ਹੀ ਹੋ ਗਏ। ਓਕੇ। ਆਇਆ ਦਾ ਚੇਤਾ ਨਹੀਂ ਮੈਨੂੰ। ਪਰ ਤੁਹਾਡੇ ਤੋਂ ਬਾਅਦ ਆਇਆ ਸੀ? ਹਾਂਜੀ, ਬਾਅਦ ਵਿੱਚ ਕਾਫੀ ਚਿਰ ਬਾਅਦ ਆਇਆ। ਓਕੇ। ਫਿਰ ਤੁਸੀਂ ਇੱਥੇ ਆ ਕੇ ਕੰਮ ਕਰਦੇ ਸੀ? ਕੰਮ ਕੀਤਾ। ਓਕੇ। ਕਿਹੜੇ ਕੰਮ ਕੀਤਾ ਸੀ? ਕੰਮ ਅਸੀਂ ਫਾਰਮਾਂ 'ਚ ਫਲ ਫਰੂਟ ਤੋੜਿਆ। ਓਕੇ। ਇੱਥੇ ਸਰੀ ਦੇ ਵਿੱਚ? ਐਕਸਪੋਰਟ। ਐਬਟਸਫੋਰਡ ਦੇ ਵਿੱਚ? ਓਕੇ। ਸੋ ਜਦੋਂ ਤੁਸੀਂ ਇੱਥੇ ਆਏ ਸੀ, ਤੁਸੀਂ ਵੈਂਕੂਵਰ ਨੂੰ ਆਏ ਸੀ, ਹੈ ਨਾ? ਫਿਰ ਉਸ ਤੋਂ ਬਾਅਦ ਤੁਸੀਂ ਕਿੱਥੇ ਗਏ ਸੀ? ਅਸੀਂ ਇੱਕ ਛੋਟਾ ਜਿਹਾ ਟਾਊਨ ਆ ਫੋਰਸਨ ਜੇ ਮੈਂ ਪ੍ਰਿੰਸ ਜੋ ਤੋਂ ਅੱਗੇ। ਓਕੇ। ਉਹਦਾ ਨਾਮ ਕੀ ਸੀ? ਫੋਰਸਨ ਜੇ। ਓਕੇ। ਓਕੇ। ਉੱਥੇ ਅਸੀਂ ਰਹੇ ਆ 20 ਸਾਲ 25 ਸਾਲ 25-30 ਸਾਲ ਹੀ ਰਹੇ ਉੱਥੇ। ਓਕੇ। ਹਾਂਜੀ। ਫਿਰ ਉੱਥੇ ਤੁਹਾਡਾ ਹਸਬੈਂਡ ਸੀ? ਹਾਂਜੀ। ਉੱਥੇ ਸਾਰੀ ਫੈਮਿਲੀ ਸਾਡੀ, ਬੱਚੇ ਵੀ ਉੱਥੇ ਸੀ। ਓਕੇ। ਇਹ ਤਾਂ ਹਸਬੈਂਡ ਮੇਰਾ ਮਿਲ 'ਚ ਕੰਮ ਕਰਦਾ ਸੀ, ਸੋਹਣੀ ਪੇ ਸੀ ਉੱਥੇ। ਓਕੇ। ਸੋਹਣਾ ਗੁਜ਼ਾਰਾ ਹੋਈ ਜਾਂਦਾ ਸੀ। ਹਾਂਜੀ। ਫਿਰ ਤੁਸੀਂ ਐਬਟਸਫੋਰਡ ਨੂੰ ਗਏ ਸੀ ਉਸ ਤੋਂ ਬਾਅਦ, ਜਾਂ ਕਿੱਥੇ ਗਏ ਸੀ? ਨਹੀਂ, ਆਬਸਫੋਰਡ ਤੋਂ ਅਸੀਂ ਜਿੱਦਾਂ ਨਾ ਅੱਗੇ ਬੀਕਾ ਬਣਾਉਂਦੇ ਸੀਗੇ। ਹਾਂਜੀ। ਜੇ ਕੰਮ ਹੁੰਦਾ ਸੀ 4 ਮਹੀਨੇ। ਓਕੇ। ਜਿੱਦਾਂ ਫਲ ਫਰੂਟ ਵੀ ਮੁੱਕ ਜਾ, ਫਿਰ ਅਗਲੇ ਲੀਵ ਸਲਿੱਪ ਦੇ ਦਿੰਦੇ ਸੀਗੇ। ਹਾਂਜੀ। ਫਿਰ ਅਸੀਂ ਪੇਪਰ ਭਰ ਦਿੰਦੇ ਸੀ, ਫਿਰ ਇੰਪਲਾਇਮੈਂਟ ਆਉਂਦਾ ਸੀ। ਓਕੇ। ਫਿਰ ਤੁਸੀਂ ਸਰੀ ਕਿਹੜੇ ਸਾਲ ਆਏ ਸੀ? ਸਰੀ ਤਾਂ ਅਸੀਂ ਹੋ ਗਏ 3-4 ਸਾਲ ਆਇਆ। ਇੱਥੇ ਮੇਰਾ ਵੱਡਾ ਮੁੰਡਾ ਸੀਗਾ। ਓਕੇ। ਬੱਚੇ ਸਾਰੇ ਫਿਰ ਜਿੱਦਾਂ ਨਾ ਉੱਥੇ ਗ੍ਰੈਜੂਏਟ ਹੋ ਗਏ, ਹਾਂਜੀ। ਇੱਧਰ ਆ ਗਏ, ਯੂਨੀਵਰਸਿਟੀ ਗਏ ਆ ਪੜ੍ਹਨ। ਓਕੇ। ਹਾਂਜੀ, ਪੜ੍ਹ ਲੈ ਕੇ ਹੁਣ ਕੰਮ ਕਰਦੇ ਆਪਾਂ ਆਪਣੀ ਥਾਈਂ। ਓਕੇ। ਦੈਟਸ ਸੋ ਗੁੱਡ। ਓਕੇ। ਤੇ ਫਿਰ ਉਸ ਵੇਲੇ ਫੈਮਿਲੀ ਲਾਈਫ ਕਿਵੇਂ ਸੀ? ਜਿਵੇਂ ਉੱਥੇ ਬਹੁਤ ਪੰਜਾਬੀ ਫੈਮਿਲੀ ਸੀਗੇ? ਪੰਜਾਬੀ ਫੈਮਿਲੀ ਸੀ। ਕਿੰਨੇ ਕੁ ਸੀ? 40-50 ਤਾਂ ਸੀਗੀਆਂ ਫੈਮਲੀਆਂ ਸਾਰੀਆਂ। ਓਕੇ। ਹਾਂਜੀ। ਉੱਥੇ ਤਾਂ ਉੱਥੇ ਰਹੇ ਆ ਭੈਣਾਂ ਭਰਾਵਾਂ ਵਾਂਗੂ। ਓਕੇ। ਹਾਂਜੀ। ਸਾਨੂੰ ਇੱਧਰ ਆਏ ਆ ਤਾਂ ਸਾਨੂੰ ਥੋੜਾ ਜਿਹਾ ਡਿਫਰੈਂਟ ਲੱਗਦਾ ਸੀ। ਜਿਵੇਂ ਕਿਵੇਂ ਡਿਫਰੈਂਟ ਲੱਗਦਾ ਸੀ? ਡਿਫਰੈਂਟ ਇੱਥੇ ਲੱਗਦਾ ਸੀ, ਇੱਕ ਤਾਂ ਟ੍ਰੈਫਿਕ ਬਹੁਤ ਸੀਗੀ ਜਿੱਦਾਂ। ਉੱਥੇ ਹੁੰਦਾ ਸੀ ਛੋਟਾ ਟਾਊਨ ਸੀ, ਇੱਕ ਦੂਏ ਦੇ ਘਰ ਜਾਣਾ ਹੋਵੇ, ਕੰਮਾਂ ਤੇ ਚਲੇ ਜਾਂਦੇ ਸੀਗੇ, ਬਹਿ ਕੇ ਫਿਰ ਪਕੌੜੇ ਬਣਾਵੋ, ਬੈਠੀਆਂ ਗੱਲਾਂ ਕਰਦੀਆਂ ਰਹਿਣਾ, ਜਾਂ ਤੇ ਫਿਰ ਆਪਾਂ ਆਪਣੇ ਘਰਾਂ ਦਾ ਅਸੀਂ ਵੀ ਚੱਲ ਜਾਣਾ, ਉਹਨੇ ਵੀ ਆ ਜਾਣਾ। ਬਹੁਤ ਸੋਹਣਾ ਸਾਡੀ ਕੋਆਪਰੇਸ਼ਨ ਉੱਥੇ ਰਹੀ ਆ। ਉੱਥੇ ਗੁਰਦੁਆਰਾ ਵੀ ਸੀ? ਗੁਰਦੁਆਰਾ ਵੀ ਸੀ। ਓਕੇ। ਗੁਰਦੁਆਰੇ ਸਾਡੇ ਰਹਿਣ ਤੋਂ ਉੱਥੇ ਥੋੜਾ ਕੁ ਚਿਰ ਦੇਰ ਨਾ ਬਣਿਆ। ਫਿਰ ਲੋਕ ਜਿੱਦਾਂ ਬੱਚੇ ਇੱਧਰ ਨੂੰ ਆਉਂਦੇ ਰਹੇ, ਪੇਰੈਂਟਸ ਇੱਧਰ ਨੂੰ ਆਉਂਦੇ ਰਹੇ ਆ। ਹੁਣ ਉਹ ਗੁਰਦੁਆਰਾ ਵੇਚ ਦਿੱਤਾ। ਓਕੇ। ਹੁਣ ਨਹੀਂ ਉੱਥੇ ਕੋਈ ਵੀ, ਜਿਹੜੇ ਪਤਾ ਨਹੀਂ ਰੈਡੀਆਂ ਨੇ ਲਿਆ ਕਿ ਗੋਰਿਆਂ ਨੇ ਲਿਆ, ਉਹ ਚਲਾਉਂਦੇ ਆ। ਓ ਫਿਰ ਉੱਥੇ ਬਹੁਤ ਜਿਵੇਂ ਐਬੋਰੀਜਨਲ ਲੋਕ ਸੀਗੇ, ਰੈਡ ਇੰਡੀਅਨ ਉੱਥੇ ਸੀਗੇ ਬਹੁਤ? ਉਹ ਏਰੀਆ ਇਹਨਾਂ ਦਾ ਸੀਗਾ। ਓਕੇ। ਓਕੇ। ਗੋਰੇ ਵੀ ਸੀਗੇ, ਥੋੜੇ ਘੱਟ ਸੀਗੇ। ਗੋਰਿਆਂ ਦੇ ਜਿੱਦਾਂ ਸੀ ਇਹਨਾਂ ਦਾ ਰਿਜ਼ਰਵ ਏਰੀਆ ਹੁੰਦਾ ਸੀ, ਉੱਥੇ ਕੋਈ ਜਾ ਨਹੀਂ ਸੀ ਸਕਦਾ। ਓਕੇ। ਫਿਰ ਤੁਸੀਂ ਉਹਦੇ ਨਾਲ ਕਦੇ ਬੋਲਦੇ ਸੀ? ਨਹੀਂ, ਚੰਗੀ ਸੀ। ਅਸੀਂ ਉਹਨਾਂ ਨੂੰ ਚਾਚਾ ਜੀ ਸਾਦੇ ਸੀਗੇ। ਚਾਚਾ ਉਹਨੇ ਕਹਿਣ ਬਸ ਨਹੀਂ। ਹਾਂਜੀ। ਤਾਂ ਮੇਰੇ ਹਸਬੈਂਡ ਨੇ ਕਹਿਣਾ ਜਿਹੜਾ ਸਾਡਾ ਹੈ ਨਾ ਫੇਸ ਆ, ਮੂੰਹ ਆ, ਉਹ ਸਾਡੇ ਵਰਗਾ ਲੱਗਦਾ, ਇੰਡੀਆ ਵਾਲਾ। ਵੇ ਤੁਹਾਨੂੰ ਰੈਡ ਇੰਡੀਅਨ ਕਹਿੰਦੇ ਆ, ਤੁਸੀਂ ਗੁੱਸਾ ਕਰਦੇ ਆ, ਅਸੀਂ ਚਾਚਾ ਜੀ ਕਹਿ ਦਿੰਦੇ ਆ। ਵੀ ਸਾਡਾ ਵੀ ਤੁਸੀਂ ਸਾਡੇ ਡੈਡੀ ਦੇ ਬ੍ਰਦਰ ਆ। ਉਹ ਬੜੇ ਖੁਸ਼ ਹੁੰਦੇ ਸੀ ਵੀ ਸਾਨੂੰ ਆਪਣੇ ਨਾਲ ਰਲਾਉਂਦੇ ਆ, ਹਨਾ। ਫਿਰ ਉਹ ਚੰਗੀ ਤਰ੍ਹਾਂ ਭਾਈਆਂ ਭਰਾਵਾਂ ਵਾਂਗੂ ਮਿਲਦੇ ਸੀਗੇ, ਆਉਂਦੇ ਜਾਂਦੇ ਸੀਗੇ। ਕਦੀ ਨਾ ਅਸੀਂ ਉਹਨੇ ਕਿਸੇ ਨਾਲ ਟਰਬਲ ਕੀਤਾ। ਓਕੇ। ਓਕੇ, ਦੈਟਸ ਗੁੱਡ। ਫਿਰ ਤੁਸੀਂ ਉੱਥੇ ਕਮਿਊਨਿਟੀ ਦੇ ਵਿੱਚ ਵੀ ਇਨਵੋਲਵਡ ਹੋਏ ਸੀ? ਕਮਿਊਨਿਟੀ ਉੱਥੇ ਸਾਡੇ 2 ਤਾਂ ਸਿੱਖਾਂ ਦੀਆਂ ਸੀਗੀਆਂ, ਇੱਕ ਗੁਰਦੁਆਰੇ ਵੱਲ ਦੀ ਸੀ, ਇੱਕ ਆਮ ਸੀਗੀ। ਓਕੇ। ਤਾਂ ਇੱਕ ਸੀਗੇ ਕਾਮਰੇਟ। ਓਕੇ। ਹਾਂ, ਅਸੀਂ ਕਾਮਰੇਟਾਂ ਦੇ ਨਾਲ ਵੀ ਕੋਈ ਕੰਮ ਹੋਣਾ, ਰੋਟੀ ਪਾਣੀ ਬਣਾਉਣਾ ਕਰਨਾ ਨਾਲ ਹੁੰਦੇ ਸੀ, ਤੇ ਗੁਰਦੁਆਰੇ ਦੇ ਵਿੱਚ। ਓਕੇ। ਹਾਂ, ਅਸੀਂ ਕਿਸੇ ਦੇ ਨਾਲ ਫਰਕ ਨਹੀਂ ਸੀ ਰੱਖਦੇ ਵੀ ਕੋਈ ਵੀ ਹੋਵੇ ਨਾ, ਅਗਲਾ ਸੱਦਦਾ ਆ, ਅਸੀਂ ਜਾਈਦਾ, ਅਸੀਂ ਮੂਹਰੇ ਪ੍ਰੋਗਰਾਮ ਉਹਨਾਂ ਵਿੱਚ ਹੋਈਦਾ ਸੀ। ਓਕੇ। ਤੇ ਤੁਹਾਨੂੰ ਕਦੇ ਕੋਈ ਡਿਸਕ੍ਰਿਮੀਨੇਸ਼ਨ ਵਗੈਰਾ ਜਾਂ ਰੇਸਿਜ਼ਮ ਇੱਦਾਂ ਕੁਝ ਹੋਇਆ ਸੀ? ਡਿਸਕ੍ਰਿਮੀਨੇਸ਼ਨ, ਕਿਸੇ ਨੇ ਤੁਹਾਨੂੰ ਕੁਝ ਮਾਰੀ ਕਿਹਾ ਸੀ, ਜਿਵੇਂ ਗੋਰੇ ਲੋਕ?
ਨਹੀਂ ਚਲੋ ਗੋਰੇ ਰੁੱਖ ਤਾਂ ਨਾ ਇਧਰਲੀ ਕੰਟਰੀ ਦੇ ਅਸੀਂ ਤਾਂ ਇੰਡੀਆ ਦੇ ਆ ਨਾ, ਇੱਕ ਕੰਟਰੀ ਦੇ ਆ। ਹਾਂਜੀ। ਤਾਂ ਇੱਥੇ ਵੀ ਥੋੜਾ ਜਿਹਾ ਇਦਾਂ ਦਾ ਹੈਗਾ ਫਰਕ, ਜਿੱਦਾਂ ਜਾਤ ਪਾਤ ਦਾ ਹੈਗਾ ਆ। ਤਾਂ ਜਦ ਹੁਣ ਅਸੀਂ ਗੁਰਦੁਆਰਿਆਂ ਦੇ ਵਿੱਚ ਜਾਂਦੇ ਆ, ਗੁਰਦੁਆਰਿਆਂ ਦੇ ਵਿੱਚ ਤਾਂ ਗੁਰੂਆਂ ਨੇ ਕੋਈ ਜਾਤ ਪਾਤ ਰੱਖੀ ਨਾ ਸੀਗੀ, ਇਹਨਾਂ ਦੇ ਦਿਲ 'ਚ ਫੇਰ ਕਿਉਂ ਫਰਕ ਵਾ? ਹਾਂਜੀ, ਹੈਨਾ। ਤਾਂ ਕੋਈ ਵੀ ਧਰਮ ਹੈਗਾ ਆ ਵੀ ਕਰਦਾ ਹੀ ਇੱਕ ਦੂਏ ਨੂੰ। ਹਾਂਜੀ, ਇਦਾਂ ਹੈਗੀ ਆ। ਓਕੇ। ਸੋ ਤੁਸੀਂ ਇੰਡੀਆ ਨੂੰ ਕਦੇ ਵਾਪਸ ਵੀ ਗਏ ਸੀ? ਬਸ ਮੈਂ ਗਈ ਆ, ਜਿੱਦਾਂ ਹੁਣ ਵੀ ਸਾਨੂੰ 4 ਮਹੀਨੇ ਹੋਇਆ ਹੈ। ਓਕੇ। ਮੈਂ ਗਈ ਆ, ਪਹਿਲਾਂ ਬੱਚੇ ਛੋਟੇ ਸੀਗੇ ਤਾਂ ਮੈਂ 11 ਸਾਲ ਦੀ ਗਈ ਆ। ਓਕੇ। ਤਾਂ ਫਿਰ ਬੱਚੇ ਜਦੋਂ ਤਕੜੇ ਹੁੰਦੇ ਰਹੇ ਆ, ਵਿਆਹ ਦਿੱਤੇ ਜਦੋਂ, ਬਾਅਦ ਚ ਜਾਣ ਲੱਗੀ ਆ। ਓਕੇ। ਫਿਰ ਮੈਂ ਗਈ ਆ 4-5 ਵਾਰੀ। ਓਕੇ। ਫਿਰ ਕਿਵੇਂ ਲੱਗਦਾ ਹੁਣ ਇੰਡੀਆ? ਇੰਡੀਆ ਵੀ ਠੀਕ ਵਾ, ਇੱਥੇ ਵੀ ਠੀਕ ਵਾ। ਹਾਂਜੀ। ਨਾ ਕਿਸੇ ਨੂੰ ਅੱਧੀ ਸਾਰੀ ਕਹੀ ਦੀ ਹੈ, ਨਾ ਕੋਈ ਸਾਨੂੰ ਕਹਿੰਦਾ ਆ, ਤੇ ਕੋਆਪਰੇਸ਼ਨ ਅਸੀਂ ਰੇਕ ਨਹੀਂ ਰੱਖਦੇ ਆ। ਸੋ ਇੱਥੇ ਤੁਸੀਂ ਬਹੁਤ ਸਾਰਾ ਐਸੀ ਹੁਣ, ਹੈਨਾ? ਸੋ ਸਰੀ ਦੇ ਵਿੱਚ ਕੀ ਕੁਝ ਬਦਲ ਗਿਆ? ਸਰੀ ਚ ਵੀ ਠੀਕ ਹੈ, ਜਾਂ ਕੋਈ ਨਹੀਂ ਐਸੀ ਗੱਲ। ਗੁਰਦੁਆਰਿਆਂ ਚ ਵੀ ਜਾਈਦਾ ਆ, ਮੰਦਿਰ ਚ ਵੀ ਜਾਈਦਾ ਆ। ਮੇਰੇ ਮੁੰਡੇ ਨੂੰ ਕਾਟ ਦੇ ਕੇ ਜਾਂਦਾ, ਕਿਸੇ ਦਾ ਪ੍ਰੋਗਰਾਮਾਂ ਜਾਈਦਾ ਆ। ਸਾਨੂੰ ਨਹੀਂ ਕਿਸੇ ਨੇ ਵੀ ਉਹਦਾ ਕਹੀ। ਤੇ ਜੇ ਕੋਈ ਕਹਿੰਦਾ ਆ ਵੀ ਸਾਡੇ ਕੰਮ ਕਰਦੇ ਸੀ, ਫਲਾਣੇ ਸੀ, ਉਹਨਾਂ ਨੂੰ ਫੇਰ ਇਹ ਜਵਾਬ ਦੇ ਦੇਦਾ ਆ ਵੀ ਜਿਹੜੇ ਤੁਹਾਨੂੰ ਵੀ ਉੱਥੇ ਕੰਮ ਤੁਹਾਡੇ ਕਰਦੇ ਸੀ, ਵੀ ਤੁਸੀਂ ਇੱਥੇ ਕਿਉਂ ਕਰਦੀਆਂ? ਹਾਂਜੀ, ਹੈਨਾ। ਤੁਸੀਂ ਵਾਪਸ ਇੰਡੀਆ ਜਾਵੋ, ਐਸ਼ ਆਰਾਮ ਕਰੋ, ਲੋਕਾਂ ਤੋਂ ਕੰਮ ਕਰਾਵੋ ਫਰੀ। ਅਸੀਂ ਦਿੰਦੇ ਨਾ, ਅਸੀਂ ਕੁਛ ਵੀ 2 ਰੋਟੀਆਂ ਦੇ ਦੇਣੀ, ਕੰਮ ਫਿਰ ਸਾਨੂੰ ਵੀ ਗੁੱਸਾ ਆਉਂਦਾ। ਫਿਰ ਜਦੋਂ ਇੱਕ ਦੂਏ ਨੂੰ ਹੇਟ ਕਰਦੇ ਆ ਨਾ, ਜੇ ਇਨਸਾਨੀਅਤ ਮੰਨਦੇ ਆ ਜਾਂ ਕਿਸੇ ਗੁਰੂ ਨੂੰ ਮੰਨਦੇ ਆ, ਉਹ ਜਿਹੜੇ ਗੁਰੂ ਦੇ ਪੂਰਨੇ ਪਾਵੇ ਆ, ਤੁਸੀਂ ਉਹਨਾਂ ਦੇ ਰਾਹੇ ਚੱਲੋ, ਉਹਨਾਂ ਦੇ ਪੂਰਨਿਆਂ ਦੇ ਕਾਰਨਾਮਿਆਂ ਤੇ ਚੱਲੋ, ਫੇਰ ਤੁਹਾਡਾ ਕੋਈ ਨਹੀਂ ਹੋ। ਜੇ ਤੁਸੀਂ ਦਿਲ 'ਚ ਉਹੋ ਹੀ ਵਹਿਮ ਭਰਮ ਰੱਖਣੇ ਆ, ਜਾਤ ਪਾਤ ਰੱਖਣੀ ਆ, ਫੇਰ ਤੁਹਾਡਾ ਕੋਈ ਧਰਮ ਨਹੀਂ। ਠੀਕ ਆ। ਹਾਂਜੀ। ਨੈਲਸਨ, ਜਿੱਥੇ ਤੁਸੀਂ ਪਹਿਲਾਂ ਰਹਿੰਦੇ ਸੀ, ਉਹ ਕਿਵੇਂ ਡਿਵੈਲਪ ਹੋਇਆ ਸੀ? ਜਿਵੇਂ ਹੋਰ ਬਿਲਡਿੰਗ ਬਣਾਇਆ ਸੀ ਜਾਂ? ਉਹ ਪਹਿਲਾਂ ਰੈਡ ਇੰਡੀਅਨ ਸੀਗੇ। ਹਾਂਜੀ। ਉਹਨਾਂ ਦਾ ਰਿਜ਼ਰਵ ਏਰੀਆ ਸੀਗਾ। ਹਾਂਜੀ। ਮਗਰੋਂ ਜਿੱਦਾਂ ਗੋਰੇ ਵੀ ਆਏ ਆ, ਗੋਰੇ ਵੀ ਹੈਗੇ, ਫਿਰ ਪੰਜਾਬੀ ਬਹੁਤ ਸੀਗੇ। ਹਰੇਕ ਕੰਟਰੀ ਦੇ ਪਾਕਿਸਤਾਨ ਦੇ ਵੀ 2 ਫੈਮਲੀਆਂ ਸੀਗੀਆਂ। ਓਕੇ। ਤਾਂ ਸਾਰੇ ਸੀਗੇ, ਜਿੱਦਾਂ ਚੀਨੀਏ ਵੀ ਸੀਗੇ। ਹਾਂਜੀ। ਫੈਮਲੀਆਂ ਭਾਵੇਂ ਥੋੜੀਆਂ ਸੀਗੀਆਂ, ਸਾਰਿਆਂ ਦੀ ਕੋਆਪਰੇਸ਼ਨ ਸੀਗੀ। ਓਕੇ। ਹਾਂਜੀ। ਤੇ ਫਿਰ ਹੁਣ ਉੱਥੇ ਕੌਣ ਰਹਿੰਦੇ ਨੇ? ਹੁਣ ਉੱਥੇ ਹਜੇ ਵੀ ਲੋਕ ਹੈਗੇ ਜਿਹੜੇ ਉੱਥੇ ਰਹਿੰਦੇ ਨੇ? ਜਿਹੜੇ ਬੱਚੇ ਨੇ ਨਾ ਆਏ ਆ, ਨਹੀਂ ਪੜ੍ਹੇ, ਆ ਕੇ 18 ਸਾਲਾਂ ਤੋਂ ਉੱਪਰ ਸੀਗੇ। ਹਾਂਜੀ। ਉੱਥੇ ਉਹ ਜੌਬ ਕਰਦੇ ਮਿਲ 'ਚ। ਹਜੇ ਵੀ? ਹਜੇ ਵੀ। ਓਕੇ। ਤਾਂ ਉਹ ਕਹਿੰਦੇ ਵੀ ਹੁਣ ਇੰਨਾ ਚਿਰ ਉਹਨਾਂ ਨੂੰ 30 ਸਾਲ ਹੋ ਗਏ ਕੰਮ ਕਰਦੇ ਆ ਨਾ, ਵੀ ਸਾਡੇ ਹੁਣ ਜਦੋਂ ਅਸੀਂ ਰਿਟਾਇਰਮੈਂਟ ਲੈ ਕੇ ਹੀ ਜਾਵਾਂਗੇ ਕਿਤੇ। ਓਕੇ। ਉਹ ਇਦਾਂ। ਓਕੇ। ਉੱਥੇ ਰਹਿੰਦੇ ਉਹਦਾ ਸਾਰੇ, ਮੇਰਾ ਮੁੰਡਾ ਵੀ ਰਹਿੰਦਾ ਹਜੇ ਵੀ? ਓਕੇ। ਉਹ ਕਿੰਨੇ ਘੰਟੇ ਲੱਗਦੇ ਨੇ ਜਾਣ ਨੂੰ? 12 ਘੰਟੇ ਲੱਗ ਜਾਂਦੇ। ਜੇ ਤੁਸੀਂ 12 ਘੰਟੇ ਬੱਚੇ ਨਾਲ ਵਾ, ਅਸੀਂ ਮਕਡੋਨੇ ਤੇ ਜਾਣਾ, ਗੈਸ ਪਾਉਣਾ, ਮੂਹਰੇ ਬੀਚ ਆ ਗਏ, ਅਸੀਂ ਘੁੰਮਣਾ ਫਿਰਨਾ ਆ, ਉਹਦਾ 10 ਘੰਟੇ 11 ਲੱਗ ਜਾਂਦੇ ਆ। ਹਾਂਜੀ। ਫਿਰ ਜੇ ਪਲੇਨ 'ਚ ਜਾਈਦਾ ਆ, ਫਿਰ ਇੱਥੋਂ ਅਸੀਂ ਜਾਈਦਾ ਪ੍ਰਿੰਸ ਜੋਨ ਨੂੰ। ਪ੍ਰਿੰਸ ਜੋਨ ਫਿਰ ਮੇਰੇ ਮੁੰਡਾ ਮੂਹਰੇ ਹੁੰਦਾ, ਕੋਈ ਨਾ ਕੋਈ ਹੁੰਦਾ, ਉੱਥੇ ਸਾਨੂੰ 2 ਘੰਟੇ ਜਾਣ ਤੇ 2 ਘੰਟੇ ਆਉਣ ਲੱਗਦੇ ਆ। ਪਲੇਨ 'ਚ 1 ਘੰਟਾ ਲੱਗਦਾ। ਪਲੇਨ 'ਚ ਹੀ ਵਾਲਾ ਜਾਈਦਾ। ਓਕੇ। ਤੁਸੀਂ ਕੈਨੇਡਾ ਦੇ ਵਿੱਚ ਹੋਰ ਕੋਈ ਥਾਵਾਂ ਨੂੰ ਵੀ ਗਏ ਸੀ, ਜਿਵੇਂ ਦੂਸਰੇ ਸ਼ਹਿਰ ਦੇ ਵਿੱਚ ਘੁੰਮਣ ਫਿਰਨ? ਕੈਲਗਰੀ ਵੀ ਦੇਖਿਆ, ਐਡਮਿੰਟਨ ਦੇਖਿਆ, ਵੈਨਕੂਵਰ ਵੀ ਕਈ ਵਾਰੀ ਵੀ ਜਾਇਆ ਹੈ। ਹਾਂਜੀ। ਤਾਂ ਪ੍ਰਿੰਸ ਜੋਰ ਦੇਖ ਲਿਆ, ਵੈਨਕੂਵਰ ਘੁੰਮ ਫਿਰ ਕੇ ਦੇਖ ਲਿਆ। ਹਾਂਜੀ। ਬਸ ਹੋਰ ਬਾਹਰ ਨਹੀਂ ਕਿਤੇ ਗਏ। ਓਕੇ। ਤੁਹਾਡੇ ਕੋਲ ਉੱਥੇ ਫੈਮਿਲੀ ਨੇ, ਜਿਵੇਂ ਕੈਲਗਰੀ ਦੇ ਵਿੱਚ? ਨਹੀਂ, ਜਾਣ ਪਛਾਣ ਵਾਲੀ ਫਰੈਂਡਸ਼ਿਪ। ਓਕੇ। ਓਕੇ। ਫਿਰ ਉੱਥੇ ਕਿਵੇਂ ਲੱਗ ਗਿਆ ਸੀ? ਉਹ ਵੀ ਠੀਕ ਹੀ ਆ। ਹਾਂਜੀ। ਉੱਥੇ ਜਾਈਦਾ ਸੀਗਾ, ਕਿਸੇ ਵੇਲੇ ਰਾਤ ਰਹਿਣਾ, ਕਿਸੇ ਵੇਲੇ ਸਵੇਰ ਜਾਣਾ, ਸ਼ਾਮੀ ਆ ਜਾਣਾ। ਓਕੇ। ਓਕੇ। ਉਹ ਕਿੱਥੇ ਰਹਿੰਦੇ ਨੇ ਤੁਹਾਡੇ ਦੂਸਰੇ ਬੱਚੇ? ਉਹ ਇੱਥੇ ਇੱਕ ਮੇਰਾ ਮੁੰਡਾ ਰਹਿੰਦਾ ਡਾਲਟਾ 'ਚ। ਓਕੇ। ਤਾਂ ਇੱਕ ਤਾਂ ਮੇਰੇ ਮੁੰਡੇ ਦਾ ਘਰ ਵਾਲਾ ਛੋਟੇ ਸਾਰਿਆਂ ਤੋਂ। ਓਕੇ। ਤਾਂ ਇੱਕ ਰਹਿੰਦਾ ਆ ਆਸ ਸਟਰੀਟ ਦੇ ਉੱਪਰ? ਹਾਂਜੀ, ਇੱਧਰ। ਓਕੇ। ਓਕੇ। ਤਾਂ ਇੱਕ ਰਹਿੰਦਾ ਫੁਰਸਨ ਜੀ।
ਓਕੇ 3 ਵਾਰੀ ਕਾਉਂਸਲਰ ਦੀ ਟਿਕਟ ਉਹਨੇ ਉੱਥੇ ਜਿੱਤੀ ਹੈ। ਉਹ ਫੋਰਟ ਸੇਂਟ ਜੇਮਸ ਹੈ ਜਿੱਥੇ ਤੁਸੀਂ ਪਹਿਲੇ ਹਾਂਜੀ, ਉੱਥੇ ਹੀ ਰਹਿੰਦੇ। ਓਕੇ, ਫੋਰਟ ਸੇਂਟ ਜੇਮਸ। ਓਕੇ, ਤੇ ਆਂਟੀ ਜੀ ਹੁਣ ਅੱਜ ਕੱਲ ਤੁਸੀਂ ਕੀ ਕਰਦੇ ਹੋ? ਅੱਜ ਕੱਲ ਤਾਂ ਕੁਛ ਨਹੀਂ ਆ, ਹੁਣ ਘੁੰਮ ਫਿਰ ਕੇ ਆ ਗਈ। ਓਕੇ। ਚਾਹ ਪਾਣੀ ਬਣਾ ਕੇ ਪੀ ਲੈਣਾ ਆ। ਹਾਂਜੀ। ਤਾਂ ਬਸ ਮਾੜਾ ਮੋਟਾ ਘਰ ਦਾ ਕਰ ਲੈਣਾ ਆ। ਹਾਂਜੀ। ਬਾਹਰ ਗਾਰਡਨ ਗੂਡਨ ਚ ਹੋਵੇ ਤਾਂ ਉਹ ਕਰ ਲੈਣਾ। ਓਕੇ ਓਕੇ। ਤੇ ਫਿਰ ਤੁਹਾਡੇ ਫੈਮਿਲੀ ਦੇ ਨਾਲ ਮਿਲਦੇ ਆ ਜਿਵੇਂ ਬਹੁਤ? ਨਹੀਂ, ਫੈਮਿਲੀ ਮੇਰੀ ਬਹੁਤ ਚੰਗੀ ਆ, ਮੇਰੀ ਰਿਸਪੈਕਟ ਕਰਦੇ ਆ, ਮੈਂ ਉਹਨਾਂ ਦੀ ਕਰਦੀ ਆ। ਕੋਆਪਰੇਸ਼ਨ ਸਾਰੇ ਬਹਿੰਦੇ ਆ। ਵੱਡਾ ਘਰ ਆ, ਵੱਡੇ ਭਰਾ ਨੂੰ ਕਹਿੰਦੇ ਸਾਡਾ ਵੱਡਾ ਘਰ ਆ, ਇੱਥੇ ਬਹਿ ਕੇ ਸਗੋਂ ਵੀ ਆਪਣੀ ਜਿਹੜੀ ਵੀ ਗੱਲ ਕਰਦੇ ਆ ਮੀਟਿੰਗ ਵਾਂਗੂ ਕਰਦੇ ਆ। ਇੱਕ ਦੂਏ ਦਾ ਦੁੱਖ ਸੁੱਖ ਕੋਈ ਵੀ ਪ੍ਰੋਗਰਾਮ ਹੋਵੇ ਬਹਿ ਕੇ ਕਰਦੇ ਆ। ਕੋਆਪਰੇਸ਼ਨ ਗੁੱਡ ਆ। ਓਕੇ, ਦੈਟਸ ਗੁੱਡ।